ਜ਼ਿਲ੍ਹਾ ਤਰਨਤਾਰਨ ਦੀ ਪੁਲਿਸ ਨੇ ਸਰਗਰਮ ਬਦਮਾਸ਼ ਜੱਗੂ ਭਗਵਾਨਪੁਰੀਆ ਨਾਲ ਸੰਬੰਧ ਰੱਖਣ ਵਾਲੇ ਬਦਮਾਸ਼ ਰੋਸ਼ਨ ਹੁੰਦਲ ਨੂੰ ਚਾਰ ਸਾਥੀਆਂ ਤੇ ਹਥਿਆਰਾਂ ਸਣੇ ਗ੍ਰਿਫਤਾਰ ਕਰਨ 'ਚ ਸਫਲਤਾ ਹਾਸਲ ਕੀਤੀ ਹੈ। ਕਾਬੂ ਕੀਤੇ ਵਿਅਕਤੀਆਂ ਦੀ ਪਛਾਣ ਜੱਗਾ ਰੋਸ਼ਨ ਉਰਫ ਰੋਸ਼ਨ ਸਿੰਘ ਹੁੰਦਲ, ਸਮਾਂ ਪਹਿਲਵਾਨ ਉਰਫ ਸਰਬਨ ਸਿੰਘ, ਲਵਜੀਤ ਸਿੰਘ, ਸੁਖਦੇਵ ਸਿੰਘ ਤੇ ਏਕਮ ਸਿੰਘ ਵਜੋਂ ਹੋਈ ਹੈ। ਪ੍ਰਿੰਸੀਪਲੀ ਜੀ, ਸਭ ਤੋਂ ਜ਼ਿਆਦਾ ਮਾਮਲੇ ਰੋਸ਼ਨ ਹੁੰਦਲ ਤੇ ਦਰਜ ਹੈਗੇ, ਚਾਰ ਪਰਚੇ, ਦੋ 307 ਦੇ, ਦੋ 302 ਦੇ। ਤਾਂ ਇਹਨਾਂ ਵਿੱਚੋਂ ਜਿਹੜੇ 302 ਦੇ ਮਾਮਲੇ ਹੈਗੇ, ਇੱਕ ਸੁਲਤਾਨਵਿੰਡ ਪੁਲਿਸ ਸਟੇਸ਼ਨ ਅੰਮ੍ਰਿਤਸਰ ਕਮਿਸ਼ਨਰੇਟ ਦੇ ਵਿੱਚ ਰੀਸੈਂਟਲੀ ਇੱਕ ਅੰਡਰ ਟ੍ਰਾਇਲ ਕੇਸ ਚੱਲ ਰਿਹਾ ਜਿਹਦੇ ਵਿੱਚੋਂ ਇਸਨੂੰ ਜ਼ਮਾਨਤ ਮਿਲੀ ਸੀ। ਔਰ ਇਹ ਜ਼ਮਾਨਤ ਤੋਂ ਆ ਕੇ ਵੀ ਮੋਸਟ ਰੀਸੈਂਟਲੀ ਤਰਨ ਤਾਰਨ ਦੇ ਇਲੈਕਸ਼ਨਾਂ ਦੇ ਵਿੱਚ ਵੀ, ਜਿਹੜੇ ਕਾਲਜ ਇਲੈਕਸ਼ਨਸ ਹੋਏ ਸੀ ਉਹਦੇ ਵਿੱਚ ਵੀ ਇਹਨਾਂ ਨੇ ਹੁੱਲੜਬਾਜ਼ੀ ਕੀਤੀ ਸੀ। ਬਾਕੀ ਜਿੱਦਾਂ ਮੈਨੇ ਕਿਹਾ ਜੀ, ਇਲੀਗਲ ਫਾਇਰਿੰਗ ਦੇ ਕਾਫੀ ਕੇਸਿਸ ਹੈਗੇ, ਐਕਸਟੋਰਸ਼ਨ ਜਿਹੜੇ ਹੈ ਉਹ ਕਾਫੀ ਹੈਗੇ, ਔਰ ਉਸ ਤੋਂ ਇਲਾਵਾ ਗੈਂਗਸਟਰਸ ਦੇ ਨਾਲ ਵੀ ਇਹਨਾਂ ਦੇ ਬਿਲਕੁਲ ਕਲੀਅਰ ਕੱਟ ਲਿੰਕਸ ਹੈ। ਔਰ ਗਨ ਪੁਆਇੰਟ ਸਨੈਚਿੰਗ ਇੰਸੀਡੈਂਟਸ ਜਿਹੜੇ ਆਪਣੇ ਹੋਏ ਆ ਜ਼ਿਲ੍ਹੇ ਦੇ ਵਿੱਚ, ਉਹਨਾਂ ਵਿੱਚੋਂ ਵੀ ਇਹਨਾਂ ਦੇ ਕੁਝ ਐਸੋਸੀਏਟਸ ਦੇ ਨਾਮ ਸਾਹਮਣੇ ਆਏ। ਉਹ ਅਸੀਂ ਵੈਰੀਫਾਈ ਕਰ ਲਾਂਗੇ ਜੀ। ਇਹ ਵੀ ਹੋ ਸਕਦਾ ਹੈ ਕਿ ਇਹਨਾਂ ਦੇ ਫੈਮਿਲੀ ਮੈਂਬਰਸ ਵੀ ਹੋਣ, ਉਹ ਅਸੀਂ ਸਾਰੇ ਗੱਡੀ ਦੇ ਡਾਕੂਮੈਂਟਸ ਵਗੈਰਾ ਲੈ ਕਰਕੇ ਉਹਨਾਂ ਨੂੰ ਚੈੱਕ ਕਰ ਲਾਂਗੇ। ਵੈਪਨਸ ਦਾ ਇਹ ਹੈਗਾ ਜੀ ਕਿ ਅਸਲਾ ਹੈ ਕਿਸੇ ਔਰ ਦੇ ਨਾਮ ਤੇ ਔਰ ਇਸਤੇਮਾਲ ਕੋਈ ਔਰ ਕਰ ਰਿਹਾ ਹੈ, ਮਤਲਬ ਬੇਸਿਕਲੀ ਵੈਪਨਸ ਦਾ ਮਿਸਯੂਜ਼ ਹੋ ਰਿਹਾ ਹੈ। ਇਹਨਾਂ ਵਿੱਚੋਂ ਕੁਝ ਗੈਰ ਲਾਇਸੈਂਸੀ ਵੀ ਹੋ ਸਕਦੇ ਆ, ਬਟ ਬੇਸਿਕਲੀ ਜਿੱਦਾਂ ਇਹਨਾਂ ਨੇ ਮਤਲਬ ਆਰਮਸ ਐਕਟ ਦੇ ਮੁਤਾਬਿਕ ਵੀ ਅਸਲਾ ਉਹੀ ਬੰਦਾ ਇਸਤੇਮਾਲ ਕਰ ਸਕਦਾ ਹੈ ਜਿਸ ਦੇ ਨਾਮ ਤੇ ਅਸਲਾ ਲਾਇਸੈਂਸ ਹੈ। ਤਾਂ ਇਹਨਾਂ ਨੇ 6-6 ਵੈਪਨ, 7-7 ਵੈਪਨ ਦੀ ਇਕੱਠੇ ਫੋਟੋਆਂ ਖਿਚਵਾਈ ਵੀ ਹੈ, ਔਰ ਇਹ ਸਾਰੇ ਅਸਲ ਨੂੰ ਲੈ ਕਰਕੇ ਇਹਨਾਂ ਨੇ ਹੁੱਲੜਬਾਜ਼ੀ ਮਚਾਈ ਹੈ। ਔਰ ਜਿਹੜੇ ਸਟੂਡੈਂਟ ਯੂਨੀਅਨ ਦੇ ਇਲੈਕਸ਼ਨਸ ਹੈ ਉੱਥੇ ਵੀ ਇਹਨਾਂ ਨੇ ਕਾਫੀ ਰੌਲਾ ਪਾਇਆ ਸੀ। ਐਕਚੁਅਲੀ ਜੇ ਕਾਲਜਿਸ ਇੰਟੀਮੇਟ ਕਰੇ ਜਾਂ ਨਾ ਕਰੇ, ਬਹੁਤ ਵਾਰ ਕਾਲਜਿਸ ਵੀ ਕਰਦੇ ਹੈ, ਕਾਲਜਿਸ ਦੀ ਗਲਤੀ ਨਹੀਂ ਹੁੰਦੀ, ਪਰ ਇਹ ਤਾਂ ਗੱਲ ਪੁਲਿਸ ਪ੍ਰਸ਼ਾਸਨ ਤੇ ਹੀ ਆਉਂਦੀ ਹੈ ਕਿ ਉਹ ਅਲਰਟ ਹੋ ਕਰਕੇ ਇਸ ਦੇ ਉੱਤੇ ਕਾਰਵਾਈ ਕਰੇ। ਜਿੱਦਾਂ ਹੁਣ ਅਸੀਂ ਇਹ ਗੈਂਗ ਬ੍ਰੇਕ ਕੀਤਾ ਹੈ, 10 ਵੈਪਨ ਰਿਕਵਰ ਹੋਏ, ਔਰ ਆਉਣ ਵਾਲੇ ਦਿਨਾਂ ਦੇ ਵਿੱਚ ਆਈ ਐਮ ਵੈਰੀ ਕੌਨਫੀਡੈਂਟ ਕਿ ਅਸੀਂ ਇਹਨਾਂ ਦੇ ਔਰ ਹੀ ਮੈਂਬਰਸ ਨੂੰ ਫੜਾਂਗੇ, ਵੈਪਨ ਵੀ ਔਰ ਇਹਨਾਂ ਦੇ ਰਿਕਵਰ ਕਰਾਂਗੇ। ਔਰ ਇਹ ਸਾਰੇ ਇਲੀਗਲ ਵੈਪਨ ਹੀ ਹੈ, ਇਹਨਾਂ ਨੇ ਸਾਰੇ ਵੈਪਨ ਐਕਸਟੋਰਸ਼ਨ, ਕ੍ਰਿਮੀਨਲ ਇੰਟੀਮੀਡੇਸ਼ਨ ਉਹਦੇ ਵਿੱਚ ਇਕੱਠੇ ਕੀਤੇ ਆ, ਕਿਉਂਕਿ ਮੇਰੇ ਮੁਤਾਬਿਕ 6-6, 7-7 ਵੈਪਨਾਂ ਦੇ ਨਾਲ ਟੋਲੀ ਬਣਾ ਕਰਕੇ ਰੋਡ ਤੇ ਖੜੇ ਹੋਣ ਦਾ ਕੋਈ ਮਤਲਬ ਹੁੰਦਾ ਨਹੀਂ। ਤੇ ਉਸ ਤੋਂ ਇਲਾਵਾ ਇਸ ਗੱਲ ਨੂੰ ਮੈਂ ਬੜਾ ਸਟ੍ਰੈਸ ਕਰਨਾ ਚਾਹਾਂਗਾ ਕਿ ਇਹਨਾਂ ਦੇ ਸਾਰੇ ਗੈਂਗ ਮੈਂਬਰਸ ਦੀ ਸੋਸ਼ਲ ਮੀਡੀਆ, ਫੇਸਬੁੱਕ ਦੇ ਉੱਤੇ ਇਲੀਗਲ ਵੈਪਨਸ ਦੇ ਡਿਸਪਲੇ, ਐਗਜ਼ੀਬਿਸ਼ਨ ਔਰ ਥ੍ਰੈਟਨਿੰਗ ਮੈਸੇਜਸ ਬਹੁਤ ਜ਼ਿਆਦਾ ਹੈ। ਇਹਨਾਂ ਦੇ ਮੋਬਾਈਲ ਫੋਨ ਵੀ ਅਸੀਂ ਬਰਾਮਦ ਕਰ ਚੁੱਕੇ ਹਾਂ, ਉਹਨਾਂ ਵਿੱਚੋਂ ਜਿਹੜੇ ਗੈਂਗਸਟਰਸ ਹੈ ਉਹਨਾਂ ਨਾਲ ਵੀ ਇਹਨਾਂ ਦੇ ਬੜੇ ਕਲੀਅਰ ਕੱਟ ਔਰ ਸਟਰੋਂਗ ਲਿੰਕਸ ਸਾਹਮਣੇ ਆਏ। ਇਸ ਬਾਰੇ ਆਪਾਂ ਜ਼ਿਆਦਾਤਰ ਇਸ ਵੇਲੇ ਮੈਂ ਕਮੈਂਟ ਨਹੀਂ ਕਰ ਸਕਦਾ, ਇਹ ਫਰਦਰ ਇਨਵੈਸਟੀਗੇਸ਼ਨ ਦਾ ਇਸ਼ੂ ਹੈ, ਬਟ ਇਸ ਸਟੇਜ ਤੇ ਮੈਂ ਇਹਨਾਂ ਜ਼ਰੂਰ ਕਹਾਂਗਾ ਕਿ ਇਹਨਾਂ ਦੇ ਬੜੇ ਸਟਰੋਂਗ ਔਰ ਕਲੀਅਰ ਕੱਟ ਲਿੰਕਸ ਸਾਹਮਣੇ ਆਏ ਹੈ। ਔਰ ਉਹਦਾ ਵੀ ਰੋਸ਼ਨ ਹੁੰਦਲ ਜਿਹੜਾ ਹੈਗਾ, ਇਹ ਆਪਣਾ ਜੱਗੂ ਭਗਵਾਨਪੁਰੀਆ ਗਰੁੱਪ ਦਾ ਮੇਜਰ ਮੋਸਟ ਇੰਪੋਰਟੈਂਟ ਐਫੀਲੀਏਟ ਹੈ ਇੱਥੇ, ਜਿਹੜਾ ਤਰਨ ਤਾਰਨ ਔਰ ਅੰਮ੍ਰਿਤਸਰ ਏਰੀਆ 'ਚ।